चाह भैया विकास चाह पी ली, चाह भैया मैं क्या पी ली, वो टेबल थी पही गया। इस पास एंट्री गेट है गुरुद्वारा साहब का, परले बन्ने गेट आ, तो ये इमारत आ। दूजे फ्लोर ते दरबार साहब आ, हेठा लंगर हाल आ, उत्ते पता नहीं की आ। एक गुरुद्वारा सिंह सभा जी, 70 साल तकरीबन इन्हों हो गया, तो एक परे भी है उत्ते लिखा वा गुरुद्वारा अंगीठी साहब बागड़ो, उस भी जाके आने शायद अलग गुरुद्वारा साहब आ। बाकी तैयारियां निकलन दी, हुण गुरुद्वारा आपां जावांगे गुरुद्वारा सिंह सभा सिलीगुड़ी, इत्थों 10 किलोमीटर, 10 या 9 तकरीबन यही होगा। तो चाह पी के मत्था टेक के फिर निकलते हैं जी। इस गुरुद्वारा साहब की पहला इमारत इस पास होंगी जी, थोड़ा कैमरा घुमा के एक बार मैं दर्शन करा दूंगा। गुरुद्वारा साहब का नाम आ गुरुद्वारा साहब अंगीठा साहब। ये आ जी गुरुद्वारा अंगीठा साहब की पुरानी इमारत। अंगीठा साहब इस करके रख्या हुआ नाम गुरुद्वारा साहब का, जेडे पुराने सरूप हो जाते हैं गुरु ग्रंथ साहब जी के, उन्हें संस्कार किया जाता सी इत्थे अंगीठा साहब च। जगह तो बहुत है इत्थे, पहला जिमें रोड निकलता हों इत ट्रांसपोर्ट वाले बंदे बहुत आते जाते गड्डिया वाले भीर, तो पहला वधिया आवाजाई लगी रहती थी, हुण बहुत घट हो गए। ये आ जी गुरुद्वारा अंगीठा साहब बागडोरा दरबार साहब, आना उदो कमरे हम ग्रंथी सिंह सेवादार। तो इतने दोस्तों रहन सहन का प्रबंध नहीं है जे तुम सिलीगुड़ी आना, तो बागडोगरा आने नालों गलती प्रनाउंस करिए, तो सिलीगुड़ी जाओ जरूर। दोस्तों रास्ते चाह पिंड रुके थी, तो भाई वधिया गल्लां बातें मार रहा नाले सानू दस रहा, चार नाले चार साडी सुन रहा। आपका नाम क्या है जी? जय सिंह। जय सिंह वो लिखा है उसमें, तो लिखा है जय सिंह। जय सिंह मेरा नंबर है। अरे सिंह सिंगा होता है ना? हाँ सिंह। अरे सिंह बोलते हैं? हाँ, लिखते सिंह है। ठीक है, मेरा भी सिंह है। सिंह है मेरा गुरविंदर सिंह जी। सब जगह काल जी आप बहुत शुक्रिया जी, भाई खुश होया मेरा। हाँ जी दोस्तों की हाल चाल ने, अज तरीक होगी 20 मई, समा 9:14, सिलीगुड़ी शहर से फिरते हैं। इतों गुरुद्वारा साहब रह गया जी 5.4 किलोमीटर, मेन रोड छड़ के असी हुण शहर दे विच नूं जा रहे हैं शॉर्टकट ला के। आ कोई मोहल्ला दुकानां वगैरह बंद ने। हैलो डी कैथलॉन दे स्टोर आए सी, वैसे ही गेड़ी मारन आए सी, साडे कोल टाइम सी हाले, वाह चल टाइम पास कर लैंदे आ, पर हाले स्टोर खुल्लिया नहीं, 9:27 होए ने, 10 बजे खुलदा। तो इतने असी लोगों के रंगा च बहुत फर्क देखे भी, गोरे हो गए ने लोग इतने आ गए। शहर जाके पूरी दे रेट च फर्क पै गया, अगे जिथे सानू 20 दी 4 मिलदी सी, इतने सानू 30 दी 3 मिलदी ने, 10 रुपए पर पूरी का रेट हो सकता फिलिंग भी हैगी है ना। मेरा काके वर्गा क्यों लगन लग गया यार, लभना नहीं रंग मेरे वर्गा, धुप्पा विच ठरे आ ना करनी पूरी। इतने फिलिंग वाली आती है, इसके अंदर क्या भरा हुआ होता है? दाल। अच्छा दाल, दाल का चूरा, ओके आया। शॉर्टकटा के पट्टे हुए हैं। आई डोंट नो ब्रो, मे बी यस इट इज महानंदा रिवर। ये यार निकलती यार, जी नहर निकलती है ना, ये चो नहीं निकल सकती है ना, बंगाल सफारी आ जी। आ ट्रेन बनी हुई दार्जिलिंग वाली है, दार्जिलिंग वाली ट्रेन आ। हाँ जी दोस्तों गुरुद्वारा साहब विखे असी आ गए सी, इतने कमरा भी सानू मिल गया।
ਬਾਕੀ ਸਮਾਨ ਸਮੂਨ ਜਿੰਨਾ ਸੀਗਾ ਐਕਸਟਰਾ ਉਹ ਲਾਤਾ, ਇੱਕ ਬਾਕਸ ਜਿਹਾ ਪੈਕ ਕੀਤਾ ਸੀਗਾ ਫਾਲਤੂ ਸਮਾਨ ਦਾ। ਜਦੋਂ ਕੁਰੀਅਰ ਵਾਲੇ ਕੋਲ ਗਿਆ ਉਹ ਕਹਿੰਦਾ 750 ਲੱਗਣੇ, ਮੈਂ ਕਿਹਾ ਇੰਨੇ ਦਾ ਤਾਂ ਭਰਾਵਾ ਸਮਾਨ ਨਹੀਂ, ਫਿਰ ਅਸੀਂ ਇੱਥੇ ਹੀ ਰੱਖ ਜਾਂਗੇ, ਲੋਕਰ ਪੁੱਛ ਲਾਂਗੇ ਬਾਬਾ ਜੀ ਨੂੰ ਜਿਹੜੇ ਇੱਥੇ ਮੈਨੇਜਰ ਨੇ, ਅਤੇ ਉੱਥੇ ਰੱਖ ਜਾਂਗੇ, ਆਉਂਦੇ ਹੋਏ ਲੈ ਜਾਂਗੇ, ਅਤੇ ਵਿਆਹ ਵਗੈਰਾ ਤੋਂ ਕਰ ਦਾਂਗੇ, ਗਾਂਹ ਤੋਂ ਹੋ ਵੀ ਜਾਊਗਾ, ਥੋੜ੍ਹਾ ਜਿਹਾ ਸਸਤਾ ਵੀ ਹੋਊਗਾ। ਅਤੇ ਬਾਕੀ ਹੁਣ ਜਿੰਨਾ ਕੰਮ ਰਹਿੰਦਾ ਢਿੱਲਾ ਉਹ ਸਹੀ ਕਰਦੇ ਆਪਾਂ, ਥੋੜ੍ਹਾ ਜਿਹਾ ਸਾਈਕਲ ਦਾ ਕੰਮ ਕਰਾਉਣਾ ਵਿਕਾਸ ਦਾ ਉਹ ਵੀ ਕਰਾਉਂਦੇ ਹਾਂ ਡਨ, ਅਤੇ ਫਿਰ ਕੱਲ੍ਹ ਨਿਕਲ ਦਿਆਂ ਗਾ ਨਾ, ਸਫ਼ਰ ਚਾਲੂ ਕਰਦੇ ਹਾਂ। ਅਤੇ ਉਹ ਬਾਬਾ ਜੀ ਵਾਲੀ ਗੱਲ ਜਿਹੜੀ ਅਸੀਂ ਰਾਤ ਕਰਦੇ ਸੀ ਉਹ ਛੱਡੋ, ਕੋਈ ਗੱਲ ਨਹੀਂ, ਕਿਉਂਕਿ ਹੁਣ ਸਾਡਾ ਗੁੱਸਾ ਠੀਕ ਠਾਕ ਜਿਹਾ ਹੋ ਗਿਆ, ਕੋਈ ਗੱਲ ਨਹੀਂ। ਸਾਈਕਲ ਸਾਡੇ ਉਹ ਸਾਹਮਣੇ ਖੜ੍ਹੇ ਸੀ ਬਾਹਰ, ਸਾਨੂੰ ਧਿਆਨ ਨਹੀਂ ਸੀ ਵੀ ਮੀਂਹ ਆਊਗਾ, ਮੀਂਹ ਬਹੁਤ ਦੱਬ ਕੇ ਆ ਗਿਆ, ਅਸੀਂ ਹੈੱਡਫੋਨ ਲਾਈ ਪਏ, ਸਾਨੂੰ ਪਤਾ ਨਹੀਂ ਲੱਗਿਆ, ਲਗਾ ਤੇਜ਼ ਦਾ ਘੱਟ ਗਿੱਲੇ ਹੋਇਆ, ਮੇਰਾ ਬਹੁਤ ਗਿੱਲਾ ਹੋ ਗਿਆ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ, ਅੱਜ ਦੂਜਾ ਦਿਨ ਹੋ ਗਿਆ ਸਾਨੂੰ ਇਸ ਗੁਰਦੁਆਰਾ ਸਾਹਿਬ 'ਚ ਰੁਕੇ ਹੋਏ ਨੂੰ, ਅਤੇ ਮੀਂਹਾਂ ਦਾ ਜੁਗਾੜ ਕਰਨ ਚੱਲੇ ਹਾਂ ਗਾਂ, ਕਹਿੰਦੇ ਮੀਂਹ ਬਹੁਤ ਪੈਂਦੇ ਆ ਆਸਾਮ 'ਚ, ਆਸਾਮ ਤਾਂ ਚਲੋ ਹੁਣ ਅਸੀਂ ਮੁੜ ਕੇ ਆਵਾਂਗੇ, ਕਿਉਂਕਿ ਹੁਣ ਸਾਡਾ ਐਂਟੀ ਕਲੋਕ ਵਾਈਜ਼ ਗੇੜਾ, ਜਿਵੇਂ ਆਹ ਸਿਲੀਗੁੜੀ ਆ ਅਤੇ ਇੱਕ ਗੇੜਾ ਹੈ ਦਿੰਦੇ ਆ ਟਰੈਵਲਰ, ਅਤੇ ਅਸੀਂ ਕਿਹੜਾ ਹੈ ਦੇਣ ਲੱਗੇ ਐਂਟੀ ਕਲੋਕ ਵਾਈਜ਼, ਪਹਿਲਾਂ ਸ਼ਾਇਦ ਮੈਂ ਘਰ ਲਿਆਊਗਾ ਸਾਨੂੰ, ਫਿਰ ਵੀ ਮੀਂਹ ਤਾਂ ਸਾਨੂੰ ਮਿਲਣੇ ਨੇ, ਜਿਵੇਂ ਹੁਣ ਕੱਲ੍ਹ ਜਿਵੇਂ ਕੱਲ੍ਹ ਅਚਾਨਕ ਮੀਂਹ ਆ ਗਿਆ ਸੀ ਇੱਥੇ, ਸਮਾਨ ਸਮੂਨ ਸਾਡਾ ਸਾਰਾ ਭਿੱਜ ਗਿਆ, ਅਤੇ ਯਾਰ ਬਾਬੇ ਦੁਕਾਨਾਂ ਬੰਦ ਨੇ ਯਾਰ ਮੇਰੇ ਹਿਸਾਬ ਨਾਲ, ਇੱਥੋਂ ਕਰਕੇ ਹੈ ਨਾ ਉਹਦਾ ਨੰਬਰ ਨੰਬਰ ਨਹੀਂ ਆਹ 800 ਮੀਟਰ ਯਾਰ ਦੇਖ ਆਉਂਦੇ ਹਾਂ, ਅਤੇ ਅਸੀਂ ਟੈਂਟ ਦੇਖਣ ਚੱਲੇ ਹਾਂ ਵਾਟਰ ਪਰੂਫ, ਸਾਡੇ ਵਾਲਾ ਵਾਟਰ ਪਰੂਫ ਨਹੀਂ ਹੈਗਾ, ਕਿਉਂਕਿ ਹਰ ਵਾਰ ਸਾਨੂੰ ਛੱਤ ਨਹੀਂ ਮਿਲਣ ਲੱਗੀ, ਜੇ ਕਿਤੇ ਬਾਹਲੇ ਔਖੇ ਹੋ ਗਏ ਤਾਂ ਕੰਮ ਖਰਾਬ ਹੋਣਾ, ਬੇਰਾਮੀ ਕਰਕੇ ਸਫ਼ਰ ਨਹੀਂ ਹੁੰਦਾ। ਫਿਰ ਇੱਥੇ 800 ਮੀਟਰ ਦਾ ਇੱਕ ਹੈਗਾ ਸਟੋਰ ਜਿਹਾ, ਕੈਂਪਿੰਗ ਦਾ ਸਮਾਨ ਮਿਲਦਾ ਉੱਥੇ, ਉੱਥੇ ਦੇਖਦੇ ਹਾਂ ਜੇ ਮਿਲਦਾ ਟੈਂਟ, ਨਹੀਂ ਡੀ ਕੈਥਲੋਨ ਹੈਗਾ 4-5 ਕਿਲੋਮੀਟਰ ਇੱਥੋਂ, ਉੱਥੇ ਚਲੇ ਜਾਵਾਂਗੇ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ, ਤਰੀਕ ਅੱਜ ਦੀ 22 ਮਈ, 8:46। ਹਾਂਜੀ ਕੋਈ ਫਾਇਦਾ ਨਹੀਂ ਹੋਇਆ ਨਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤਰੀਕ ਅੱਜ ਦੀ ਹੋ ਗਈ 22 ਮਈ 2023, 9:03 ਦਾ ਹੋ ਗਿਆ, ਉੱਠੇ ਤਾਂ ਅਸੀਂ ਸੀਗੇ 5 ਵਜੇ ਉੱਠੇ ਸੀ, ਅਤੇ ਸਮਾਨ ਜਿਹੜਾ ਹਲਕਾ ਕਰਨਾ ਸੀ ਉਹ ਹਲਕਾ ਕਰਿਆ, ਜ਼ਿਆਦਾ ਤਾਂ ਨਹੀਂ ਹੋਇਆ, ਚਲੋ ਜਿੰਨਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਲੋਕਰ ਲੈ ਲਿਆ ਸੀ ਇੱਥੋਂ ਮੈਨੇਜਰ ਸਾਹਿਬ ਨਾਲ ਗੱਲ ਕਰਕੇ ਗੁਰਦੁਆਰੇ ਦੇ, ਬੜਾ ਵਧੀਆ ਸੁਭਾਅ ਦਾ, ਤੁਸੀਂ ਪਹਿਲਾਂ ਵੀ ਇੱਥੇ ਵਲੋਗਰ ਆਏ ਨੇ ਉਹਨਾਂ ਦੀ ਵੀਡੀਓ ਦੇਖਿਆ ਹੋਊਗਾ, ਅਤੇ ਅਸੀਂ 2 ਦਿਨ ਰਹੇ ਹਾਂ ਇੱਥੇ, ਵੀਡੀਓ ਵਗੈਰਾ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ ਉਹ ਇੱਥੇ ਸਿੱਧੀਆਂ ਕੀਤੀਆਂ ਨੇ ਅਸੀਂ। ਚਲੋ ਜਿਹੜੀ ਅੱਜ 22 ਮਈ ਨੂੰ ਦੇਖੋਗੇ, ਹਾਂ ਇਹ ਤਾਂ ਬਹੁਤ ਬਾਅਦ 'ਚ ਆਊਗੀ, ਅਤੇ ਇੰਨਾ ਕੁ ਹਲਕਾ ਹੋਇਆ, ਇਹ ਜ਼ਿਆਦਾ ਨਹੀਂ ਮੇਰੇ ਹਿਸਾਬ ਨਾਲ, ਸਾਰਾ ਵੇਟ ਹੋਊਗਾ ਇਹਦਾ 10 ਅੰਦਰੂਨੀ ਜਿਹੜਾ ਸਮਾਨ ਸੀਗਾ ਇਹ 25-30 ਕਿਲੋ ਦੇ ਅਰਾਊਂਡ ਹੈਗਾ ਸਾਰਾ ਸਮਾਨ, ਲੱਗਦਾ ਤਾਂ ਹੈ ਨਹੀਂ ਕੋਈ ਦੇਖਣ ਹਲਕਾ ਕੀਤਾ, ਪਰ ਚਲੋ ਕੁਛ ਤਾਂ ਹੋਇਆ। ਅਤੇ ਆ ਬਾਈ ਨੇ ਵੀ ਉਹ ਡੱਬਾ ਜਿਹਾ ਲਾਤਾ ਮੂਹਰੇ ਸੀਗਾ, ਇੱਕ ਪਨੌਤੀ ਟੰਗੀ ਹੋਈ ਇੱਥੇ, ਠੀਕ ਆ ਓਕੇ ਆ ਕੰਮ, ਅਤੇ ਨਿਕਲਦੇ ਆਈਏ ਇੱਥੋਂ। ਅਤੇ ਪਲੈਨ ਸਾਡਾ ਪਹਿਲਾਂ ਸੀਗਾ ਇੱਥੋਂ ਦਾਰਜਲਿੰਗ ਜਾਣ ਦਾ, ਦਾਰਜਲਿੰਗ ਤੋਂ ਗੈਂਗਟੋਕ ਜਾਣ ਦਾ, ਪਰ ਜਿਹਦਾ ਤੁਹਾਨੂੰ ਪਤਾ ਹੀ ਆ ਪਰਮਿਟ ਦਾ ਬਹੁਤ ਚੱਕਰ ਪੈਂਦਾ ਉੱਤੇ, ਦਾਰਜਲਿੰਗ ਤਾਂ ਚਲੋ ਜਾ ਹੋ ਜੂਗਾ, ਫਿਰ ਗੈਂਗਟੋਕ ਤੋਂ ਉੱਤੇ ਜਿਹੜਾ ਨਾਥੂਲਾ ਮੈਂ ਗਿਆ ਹੋਇਆ ਪਹਿਲਾਂ, ਉੱਪਰ ਪਾਸ ਤੱਕ ਗਿਆ ਹੋਇਆ ਕਾਫੀ ਅੱਜ ਤੋਂ 4 ਸਾਲ ਪਹਿਲਾਂ ਸ਼ਾਇਦ, ਅਤੇ ਉੱਥੇ ਵੀ ਪਰਮਿਟ ਦਾ ਚੱਕਰ ਪੈਂਦਾ, ਅਤੇ ਸ਼ਾਇਦ ਸਾਈਕਲ ਨਾ ਜਾਣ ਉੱਥੇ ਮੋਟਰਸਾਈਕਲ ਸਾਨੂੰ ਲੈਣਾ ਪਊਗਾ, ਅਤੇ ਉਹ ਸਾਡਾ ਹਿਸਾਬ ਤਾਂ ਲੋਟ ਨਹੀਂ ਆਉਣਾ, ਇਸ ਕਰਕੇ ਹੁਣ ਅਸੀਂ ਥੱਲੇ ਨੂੰ ਚੱਲਿਆ ਮੈਂ ਕਰ ਲਿਆ ਵੱਲ ਨੂੰ, ਅਤੇ ਆਉਂਦੇ ਹੋਏ ਦੇਖ ਲਾਂਗੇ ਜੇ ਸਾਡਾ ਲੋਟ ਲੱਗਿਆ ਇੱਥੋਂ, ਫਿਰ ਅਸੀਂ ਦਾਰਜਲਿੰਗ ਅਤੇ ਜਿਹੜੇ ਉਤਲੇ ਪਾਸੇ ਨੇ ਉਹ ਦੇਖ ਲਾਂਗੇ। ਅਤੇ ਚਲੋ ਜੀ ਕਰਦੇ ਹਾਂ ਸ਼ੁਰੂਆਤ, ਬੜਾ ਵਧੀਆ ਹੋ ਗਿਆ ਇੱਥੇ ਪੂਰਾ ਰਿਫਰੈਸ਼ ਹੈ ਕੰਮ ਹੁਣ,
मोटर ओके ने इंजन भी हैं ये लोकर साढ़ा जिन्हें भी महीने बाद होने एक दो ढाई ढाई के लगन गए ढाई तो बाद नहीं लगते बाकी साढ़ा पता भी कोई नहीं कि नागालैंड रल जी उत्थी चल नहीं तो रख लगता मेरा हूँ अंदर पा लिया सारा समान फिलहाल रख ला बाद कर ली नहीं खो नहीं खोने नहीं एक कमरा सू मिले हुआ सी बाई जी आ चको खड़ा मैं ही चक रहा यार तू रह जो भी तुम गुरुद्वारा साहब आओ तो गेट वड़दे ही खब्बे हाथ एक कमरा मैनेजर वीर जी का तुम इतों कमरे की बुकिंग का पता कर सकते हो जे समान वगैरह इतने रखना हो भी पता कर सकते हो जिनी इन्हों की हेल्प इन तो होंगी है उन्नी करते ठीक है भाई खालसा फतेह जी पांच देती जी गुरुद्वारा साहब तो निकल के 100 मीटर ऑपोजिट साइड नू आए हैं जी साइड नू जाना सी इतने आह कि जियो मार्ट ना रिलायंस जरा मार्ट हूँ इतों योगा मैट लेना परसों योगा मैट मैं साइकिल पर रखा थी जो मीह आया मीह ना वो योगा मैट उड़ गया मुड़ के लभ्या नहीं ध्यान नहीं मारिया साइकिल जिमें काली काली साइकिल चक के अंदर कर ली योगा मैट उत्थे कितें रुड़दा होना मुड़ के कल लंगर लग्या जी तो काफ़ी बाहरों प्रवासी खाण आए थी उसे चक चुक ले गए हमने क्योंकि इतने सफाई करने वाले से उन्होंने पूछा मैं वो कहते बी नहीं असं देखा नहीं भाई चलो कोई गल नहीं इतों अभी खरीदते हैं हूँ योगा मैट तीजी बार इस जर्नी फिर चलते हैं इतों अगला गुरुद्वारा साहब सानू टकरूगा 209 किलोमीटर दोस्तों नुकसान घट हो घट एवं होया भी योगा मैट के नाल एक योगा कवर फ्री से वैसे तो यदि MRP 199 आ योगा मैट सी 600 रुपये का आ लिख भी MRP कितने भी नहीं 549 रुपये का टोटल मिला के कुल होंगे सी 749 रुपये पर अपन पे 274 का क्योंकि यदि हाफ MRP सी तो नाल एक गिफ्ट फ्री सी वधिया गलबात हो गई दोस्तों निकल गए हूँ सिलीगुड़ी तो साडा प्लैन ये बनया भी असी न्यू जलपाईगुड़ी होंदे हुए गां एक कूच बिहार नाम की जगह कूच बिहार खोरे कोई होर नाम होगा आप कन्फर्म करके अगे दसते हैं तो उत्थे जाइए उतों गां एक दिबड़ू गुरुद्वारा साहब वो देखेंगे फिर अगो फेरी मिलेगी सानू ब्रह्मपुत्र नदी पार करन फिर फेरी चढ़ के असी पहुँच जावे मेघालय दिबड़ू जो गुरुद्वारा साहब वो शायद आसाम च इस साइड ना जी न्यू जलपाईगुड़ी स्टेशन रेलवे स्टेशन यही इतों का मेन स्टेशन आ जी एंट्री है नॉर्थ ईस्ट नितों का इतों कितों की भी ट्रेन मिल सकती है अभी जो मेघालय आए थी मेघालय आए थे अच्छों 3 साल पहला उदो इस स्टेशन पर ही गए इस स्टेशन तो दिल्ली दिल्ली तो फिर पंजाब सिलीगुड़ी शहर चो निकल आए हैं इस जगह का नाम है फुलवाड़ी इतने चाह पीने डिस्टेंस इतों सिलीगुड़ी का होगा 12 किलोमीटर मतलब 12 किलोमीटर अभी सफर किया हूँ तक तो अभी जा रहे हैं जलपाईगुड़ी जलपाईगुड़ी तो थोड़ा जहाँ रुका गए माड़ा जहा हुआ मौसम है ना हमस जला दोस्तों आ देखो भाई छत्ता ही रखी बैठा डूबने का मतलब शहर नचोड़ के भेजता ताज़ा ताज़ा उसे डूबना ही चलता पर ऐदा नहीं बढ़ता नहीं नहीं हम तो साइकिल वाला है ऐसे चले जाए क्या करेगा इसका अच्छा निकाल के लाया है फार्म है आपका हाँ बहुत बढ़िया ठीक है वो निचोड़ दिया उसमें भी है ठीक है बहुत बढ़िया है जी आपका नाम प्रतीक मक्कड़ पेंडू दे वीडियो का नोटिफिकेशन आया
ਪਵੱਕੜ ਵੈਂਡੂ ਕੀ ਕਹਿੰਦਾ, ਕਹਿੰਦਾ ਦਿਨ 240 ਆਲ ਇੰਡੀਆ ਸਾਈਕਲ ਟੂਰ ਚਾਹ ਦਿਖੇ। ਸਿਲੀਗੁੜੀ ਤੋਂ ਜਲਪਾਈਗੁੜੀ ਜਾਂਦੇ ਹੋਏ ਰਸਤੇ 'ਤੇ, ਇੱਥੋਂ ਜਲਪਾਈਗੁੜੀ 25 ਕਿਲੋਮੀਟਰ ਹੈਗਾ, ਇਸ ਢਾਬੇ 'ਤੇ ਚਾਹ ਪਿੰਡ ਰੁਕੇ ਹਾਂ। ਢਾਬੇ ਦਾ ਨਾਮ ਆ ਜੀ ਖੰਡਾ ਲਾਈਨ ਢਾਬਾ, ਖੰਡਾ ਲਾਈਨ ਹੋਟਲ, ਸਿੰਸ 1986 ਦੁਆਬੇ ਵਾਲੇ ਆਪਣੇ ਲਾਗੇ ਦੇ ਨੇ ਵੀਰ। 1986 ਤੋਂ ਇੱਥੇ ਹੋਟਲ ਖੋਲਿਆ। ਢਾਬੇ ਦੇ ਵੀਰ ਜੀ ਹੋਰੀ ਮਿਲੇ ਨੇ, ਹਰਮਨਦੀਪ ਸਿੰਘ ਇਹਨਾਂ ਵੀਰ ਹੋਣਾਂ ਦਾ ਹੀ ਢਾਬਾ ਹੈ। ਕੱਲ੍ਹ ਉੱਥੇ ਗੁਰਦੁਆਰਾ ਸਾਹਿਬ ਵੀ ਗਏ ਸੀ ਸਿਲੀਗੁੜੀ, ਉੱਥੇ ਕਹਿੰਦੇ ਤੁਹਾਡੇ ਸਾਈਕਲ ਦੇਖੇ ਜੇ ਅਤੇ ਕੁਦਰਤੀ ਸਵਾਬ ਨਾਲ ਮਿਲ ਵੀ ਗਏ। ਠੀਕ ਹੈ ਵੀਰੇ, ਬੇਟਾ ਪੂਰਾ ਠੋਕ ਕੇ ਪਾਇਆ ਬਾਈ ਉਹਨਾਂ ਨੂੰ ਪੰਜਾਬ ਵਾਲਾ। ਠੀਕ ਹੈ ਬਾਈ, ਇਹਨੂੰ ਪਾ ਦੀ ਬਲੌਗ 'ਚ। ਦੋਸਤੋ ਲੰਗਰ ਛੱਕ ਕੇ ਹੁਣ ਇੱਥੋਂ ਅਸੀਂ ਚੱਲੇ ਹਾਂ ਗਾਂ ਜਲਪਾਈਗੁੜੀ ਵੱਲ ਨੂੰ, ਅਤੇ ਲੰਗਰ ਪ੍ਰਸ਼ਾਦ ਦਾ ਤੂੰ ਕੋਈ ਚਾਰਜ ਨਹੀਂ ਕਰਿਆ ਵੀਰ ਜੀ ਉਹਨਾਂ ਨੇ, ਕਹਿੰਦੇ ਜਿਹੜਾ ਵੀ ਯਾਤਰੂ ਆਉਂਦਾ ਅਸੀਂ ਕੋਈ ਪੈਸਾ ਚਾਰਜ ਨਹੀਂ ਕਰਦੇ, ਸੇਵਾ ਹੀ ਹੁੰਦੀ ਹੈ। ਧੰਨਵਾਦ, ਸਾਨੂੰ ਵੀ ਜਿਹੜੇ ਬਾਕੀ ਵੀ ਤੁਸੀਂ ਯਾਤਰਾ ਨੂੰ ਲੰਗਰ ਸਿਖਾ ਦਿਓ। ਨਿਕਲੀਏ ਫਿਰ, ਅਤੇ ਦੋਸਤੋ ਅਸੀਂ ਜਲਪਾਈਗੁੜੀ 'ਚ ਪਹੁੰਚ ਗਏ ਹਾਂ। ਇਸ ਪਾਸੇ ਸਾਰਾ ਮੇਨ ਸ਼ਹਿਰ ਆ ਜਾਂਦਾ, ਜਾਂਦੇ ਜਾਂਦੇ ਅਸੀਂ ਇੱਕ ਪੈਲਸ ਆ ਉਹ ਦੇਖ ਕੇ ਫਿਰ ਅੱਗੇ ਵਧਾਂਗੇ। ਪਹੁੰਚਦੇ ਹਾਂ ਪੈਲਸ 'ਤੇ, ਸਾਨੂੰ ਦਿਖਾਉਂਦੇ ਹਾਂ ਝਾਕ। ਖੜ ਜਾ, ਇਹ ਆ ਜੀ 1961 ਦਾ ਬਣਿਆ ਹੋਇਆ ਜਲਪਾਈਗੁੜੀ ਗਵਰਨਮੈਂਟ ਇੰਜੀਨੀਅਰਿੰਗ ਕਾਲਜ। ਪਹਿਲਾ ਕਾਲਜ ਜਿਹੜਾ ਅਸੀਂ ਵਿਜ਼ਿਟ ਕੀਤਾ ਹੁਣ ਤੱਕ ਦਾ, ਇਹ ਦੋਸਤੋ ਦੂਜਾ ਸਭ ਤੋਂ ਪੁਰਾਣਾ ਕਾਲਜ ਹੈ ਇੱਥੋਂ ਦਾ, ਬੰਗਾਲ ਦਾ। ਪਹਿਲੇ ਦਾ ਨਾਮ ਲੱਭ ਕੇ ਬਾਅਦ 'ਚ ਲਿਖ ਦਾਂਗੇ। ਇਹ ਜਾਣਕਾਰੀ ਪ੍ਰਾਪਤ ਕਰੀ ਆ ਵਿਕਾਸ ਬਾਈ। ਆਹ ਬਾਈ ਜੀ ਹੁਰੀ ਸਾਨੂੰ ਲੈ ਕੇ ਆਇਆ ਸੀ, ਬਾਈ ਦਾ ਨਾਮ ਕੀ ਦੱਸਿਆ? ਆਹ ਨਾਮ ਕਹਿਤਾ ਜੀ ਆਪਣਾ? ਮੁੰਨਾ ਮੰਡਲ। ਗਾਂ ਮਾਸਟਰ ਖੜ੍ਹੇ ਜੀ ਦੋਧੇ ਨੇ, ਪੂਰਾ ਆਪਣੀ ਆਪਣੇ ਆਪ ਨੂੰ ਰੋਬ ਜੀ 'ਚ। ਹਾਂ ਫਿਰ ਆ ਰਹੀ ਹੋ ਗੋਏ, ਮੈਂ ਦੱਸਿਆ ਮਖਾਂ ਵੀ ਇੱਦਾਂ ਦਾ ਕਰਕੇ ਅਸੀਂ ਇੰਡੀਆ ਟੂਰ ਕਰ ਰਹੇ ਹਾਂ। ਫਿਰ ਥੋੜ੍ਹਾ ਠੰਡਾ ਹੋ ਗਿਆ, ਪਰ ਫਿਰ ਸਾਡਾ ਆਪਣਾ ਮੂੰਹ ਮੱਚ ਮਰ ਗਿਆ ਸਾਰਾ ਜਾਣ ਦਾ, ਅਸੀਂ ਮੁੜ ਆਏ। ਅੱਛਾ ਉਧਰ ਵੀ ਲੇਕਿਨ ਅਭੀ ਪੈਲਸ ਦੇਖਣ ਜਾਏਗਾ, ਉਹ ਤਾਂ ਖਾਲੀ ਹੋ ਗਿਆ ਨਾ ਅਭੀ। ਹਾਂ ਅੱਛਾ, ਕਦੋਂ ਜਾਣਾ ਅਸੀਂ? ਹਾਂ ਅਸੀਂ ਕਿੱਥੇ ਜਾਣਾ? ਕਹੀ ਤਾ ਦੋਸਤੋ, ਜਿਹੜੇ ਅਸੀਂ ਪੈਲਸ ਚੱਲੇ ਹਾਂ, ਉਹ ਪੈਲਸ ਦੇ ਰਾਜੇ ਦਾ ਇੱਧਰ ਮੰਦਰ ਬਣਾਇਆ ਹੋਇਆ ਸੀ ਸ਼ਿਵਜੀ ਭਗਵਾਨ ਜੀ ਦਾ। ਹਾਂ ਦੇਖ ਕੇ ਲੱਗਤਾ ਹੈ ਬਹੁਤ ਪੁਰਾਣਾ ਹੈ। ਅੱਛਾ ਨਹਾਨੇ ਆਤਾ ਥਾ ਇੱਧਰ, ਇਹ ਪੰਜਾਬ ਕਾ ਗਾੜੀ ਹੈ ਇੱਧਰ। ਦੇਖਤੇ ਹੈ। ਅੱਛਾ ਉਹ ਦੂਸਰਾ ਵਾਲਾ ਪੁਰਾਣਾ ਵਾਲਾ ਵੀ ਹੈ, ਇਹ ਸਾਹਮਣੇ ਵਾਲਾ, ਔਰ ਇਹ ਜੋ ਬਾਏ ਹੱਥ ਵਾਲਾ ਹੀ ਹੈ ਖਰਾਬ ਹੋਇਆ ਹੈ ਇਹ, ਨਹੀਂ ਨਹੀਂ ਉਹ ਦੇਖੋ। ਕੋਈ ਗੱਲ ਨਹੀਂ ਮਿੱਤਰ, ਹੋ ਜਾਂਦਾ ਕਈ ਵਾਰ। ਅਸੀਂ ਸੋਚ ਕੇ ਆਇਆ ਸੀ ਵੀ ਬਹੁਤ ਤਗੜਾ ਪੈਲਸ ਹੋਊਗਾ, ਪਰ ਇਹ ਐਡਾ ਤਗੜਾ ਪੈਲਸ ਨਹੀਂ। ਜਿਹੜੇ ਤੁਸੀਂ ਬਿਲਡਿੰਗ ਦੇਖ ਰਹੇ ਹੋ ਮੇਨ ਬਿਲਡਿੰਗ ਇਹ ਆ, ਇਹ ਨਾਲ ਤੁਸੀਂ ਦੇਖ ਰਹੇ ਹੋ ਆਹ ਵਾਲੀ ਬਿਲਡਿੰਗ, ਇਹ ਪੁਰਾਣੀ ਬਿਲਡਿੰਗ ਆ ਅਤੇ ਬੈਕੁੰਤਾਪੁਰ ਤਾਂ ਨਾ। ਹਾਂ ਬੈਕੁੰਤਾਪੁਰ ਦਾ ਇੱਕ ਸਟੇਟ ਹੁੰਦੀ ਸੀ ਪਹਿਲਾਂ, ਉਹਦੇ ਰੂਲਰ ਦਾ ਇਹ ਆਹ ਮਹਿਲ ਸੀ, ਅਤੇ ਇਹ ਮਹਿਲ ਦਾ ਸਾਹਮਣੇ ਉਹ ਗੇਟ ਆ, ਉਹ ਸਾਨੂੰ ਦਿਖਦਾ ਹੋਊਗਾ ਇਹ ਆ ਇੱਦਾਂ ਗੇਟ ਆ, ਉਹ ਗੇਟ ਸੀ। ਅਤੇ ਇੱਕ ਗਾਂ ਕੂਚ ਬਿਹਾਰ ਦਾ ਪੈਲਸ ਆ, ਉਹ ਬਹੁਤ ਤਕੜਾ, ਅਤੇ ਕੂਚ ਬਿਹਾਰ ਦਾ ਰਾਜਾ ਇਸ ਰਾਜੇ ਤੋਂ ਟੈਕਸ ਲਿਆ ਕਰਦਾ ਸੀ। ਬਾਕੀ ਇੰਨੀ ਜਾਣਕਾਰੀ ਪ੍ਰਾਪਤ ਹੋਈ ਗੂਗਲ 'ਤੇ, ਕੋਈ ਜਾਣਕਾਰੀ ਦੀ ਹੈ ਨਹੀਂ ਸਾਨੂੰ, ਐਸੀ ਬਿੰਦਰ ਜਾ ਕੇ ਦੇਖ ਕੇ ਆਵਾਂਗੇ, ਪਰ ਕੋਈ ਗੱਲ ਨਹੀਂ ਮਿੱਤਰੋ। ਹੁਣ ਅਸੀਂ ਗਾਂ ਨਿਕਲਦੇ ਹਾਂ, ਬਹੁਤ ਸ਼ੁਕਰੀਆ ਭਈਆ ਵਿਜ਼ਿਟ ਕਰਾਉਣ ਕੇ ਲਈ।
दोस्तों जिहड़े राजे दा असीं पैलेस देख के आए हैं, तुहानूं पहलां वी दस्सिया सी वी उहने अपना मंदिर इत्थे बनाया होया सी, शिवजी भगवान दा इत्थे आ के पूजा करदा सी, ते इह मंदिर दे नाल ही पिछे लेक बनी हुई आ, उत्थे उह इशनान करिया करदा। गेट जिहा लग्गिया होया, हुण तुहानूं लभणा पैणा दूजा गेट कित्थे, उहने च टाइम खराब हो जाणा क्योंकि हुण असीं रुकण दा प्लैन देख रहे हां, समां 4:08 दा हो गया, 4:30 तक असीं रुकांगे। दोस्तों हुण असीं जगह पुछण दी वारी बांधी आ, पहलां तकरीबन इह जिम्मेवारी मेरी हुंदी सी, पर मैं थोड़ा जिहा हुण अपने मोंडिआं तों भार ला के बाई दे मोंडिआं ते पा दिता, हुण ऐ करदे आ जिवें इक जगह मैं पुछ लैंदा, इक जगह विकास कर लैंदा, ऐसे रुकदे आ। समां हाले बहुता नहीं होया, 4:29, पर टाइम नाल रुक गए, फायदा ही है इहदा आपां नूं, ते हुण बूट बाट ला के आपां रिलैक्स हुंदे आ। ਵਲੌਗ ਦੀ ਰੇਟਿੰਗ ਜਿਹੜੀ ਮਾੜੀ ਮੋਟੀ ਰਹਿੰਦੀ ਆ ਉਹ ਕਰਦੇ ਹਾਂ, ਵਲੌਗ ਚਾੜਦੇ ਹਾਂ, ਸਾਨੂੰ ਦਿਖਾਉਂਦੇ ਅੱਜ ਦਾ ਵਲੌਗ। ਤਰੀਕ ਅੱਜ ਦੀ ਹੋ ਗਈ 22 ਮਈ। ਪੰਪ ਦੇ ਸਾਹਮਣੇ ਚਾਹ ਪੀਣਾ ਹੈ, ਨਾਲ ਸਮੋਸੇ ਖਾਵਾਂਗੇ, ਚਾਰ ਚਾਰ ਦੇ ਦਿਓ। ਇਹਦੇ ਚਟਨੀ ਚੁਟਨੀ ਹੈ ਇਸ ਕੇ ਸਾਥ, ਸਮੋਸਾ ਇੱਥੇ 5 ਦਾ ਮਿਲਦਾ ਮਿੱਤਰੋ, ਇੰਨਾ ਕੁ ਹੁੰਦਾ ਸਮੋਸੇ ਆਪਣਾ, ਇੱਕ ਸਮੋਸਾ ਨਾ 2 ਸਮੋਸੇ। ਦੋਸਤੋ ਅੱਜ ਆਪਾਂ ਨੂੰ ਬੰਦੇ ਵਧੀਆ ਟੱਕਰ ਗਏ ਨੇ, ਰਾਜੂ ਬਾਈ ਆ ਅਤੇ ਆਹ ਵੀਰਾ ਬਿਹਾਰ ਤੋਂ। ਬਾਈ ਆਪਣਾ ਨਾਮ ਕਿਆ ਹੈ? ਅਰੁਣ ਸਰ। ਅਰੁਣ ਵੀਰਾ, ਅਤੇ ਇਹ ਕਹਿੰਦੇ ਵੀ ਤੁਸੀਂ ਇੱਥੇ ਹੀ ਸੋ ਜਾਓ ਅੰਦਰ ਕਮਰੇ ਦੇ, ਬਈ ਰਾਤ ਨੂੰ ਪੰਪ ਬੰਦ ਹੋ ਜਾਂਦਾ, ਇੱਥੇ ਆਪਣਾ ਆਰਾਮ ਨਾਲ ਸੋ ਕੇ ਸਵੇਰੇ ਨਿਕਲ ਜਾਓ ਤੜਕੇ, ਅਤੇ 10 ਵਜੇ ਬੰਦ ਹੋ ਜਾਂਦਾ ਨਾ ਯਾਰ, 10 ਵਜੇ ਤੱਕ 24 ਘੰਟੇ ਵਾਲਾ ਨਹੀਂ ਹੈਗਾ। ਹਾਂਜੀ ਦੋਸਤੋ, ਵਲੌਗ ਦੀ ਅਸੀਂ ਸਮਾਪਤੀ ਕਰਦੇ ਹਾਂ ਜੀ, ਇੱਥੇ ਵੀਡੀਓ ਕੋਈ ਖਾਸ ਨਹੀਂ ਬਣੀ, ਚਲੋ ਜਿੰਨੀ ਕੁ ਬਣੀ ਤੁਸੀਂ ਦੇਖ ਲਈ, ਅਤੇ ਇਸੇ ਪੰਪ 'ਤੇ ਅਸੀਂ ਅੰਦਰ ਜਿੱਥੇ ਕੈਸ਼ੀਅਰ ਬੈਠਾ ਹੁੰਦਾ ਉੱਥੇ ਟੈਂਟ ਲਾ ਲਿਆ ਅੰਦਰ, ਇੱਥੇ ਹਵਾ ਵੀ ਹੈਗੀ, ਚਾਰਜਿੰਗ ਵੀ ਹੈਗੀ ਆ, ਤੂੰ ਵੀ ਕੈਮਰਾ ਖੋਲਿਆ ਹੋਇਆ, ਹਵਾ ਵੀ ਹੈਗੀ, ਚਾਰਜਿੰਗ ਵੀ ਹੈਗੀ ਆ, ਅਤੇ ਸਿਕਿਉਰਿਟੀ ਵੀ ਹੈਗੀ ਆ, ਅਤੇ ਮੀਂਹ ਤੋਂ ਵੀ ਆਰਾਮ ਆ, 4-5 ਕੰਮ ਖੋਲੀ। ਠੀਕ ਆ ਦੋਸਤੋ, ਲਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।